سم قبل یوم القیامت سیند علیہ سب مریم علیہ السلام و سلام ایک تیش دا گر جی صرف بےوقوف لوگوں نے چار انگریزی دے رپڑے تے پروفیسر بن گئے تے احمدی بن گئے انہاں تو زیادہ اس دنیا میرے خیال کوئی احمق نہیں جمع سارے گروہاں کا کرم مند قادیانی جن افسر ہے پروفیسر ہے سب احمق ناربی آؤں نہ دین دا پتہ اجماع نہیں توڑی دا کہ جدوں تو قرآن اتریا پوری امت مندی کہ وہ عیسیٰ جڑا آسمان سے اٹھایا گیا زندہ دوبارہ اتر کسی کا اختلاف نہیں یہ مطلب یہاں ایک قصور قرآن کا کہ اس ایڈے وڈے مسئلے نے بھی حل نہیں کر سکے عیسیٰ علیہ السلام کا مرنا کوئی نہیں کہ یوسف علیہ السلام اور حضرت یعقوب علیہ السلام کا مرنا وہ کوئی گل نہیں مرے کہ جیندے انہوں نے دین کا کوئی نہیں بگڑتا وہ عیسیٰ علیہ السلام کے زندہ ہونا تو قیامت آئی ہے پوری دنیا کا زیادہ حصہ کافر ہویا بیٹھا بھائی عیسیٰ علیہ السلام آسمان سے چڑھ گیا خدا کا بیٹا جا کے اپنے باپ دے سجے ہاتھ بیٹھا یہ گل اگر غلط سی اور قرآن جب اتریا اسے پھیلی سی سائیاں اڑے ہوئے انہوں کو بڑا سہارا سی انہوں خدا بناؤں دا قرآن کلارا مارتا جڑ کے کہ کدوں آسمان سے اٹھایا گیا مارو پیارا سما ایداں دے لفظوں دے کہ وہ نہیں اٹھایا گیا الٹا کہتا رفع اللہ واقعی اللہ نے اٹھایا جڑا وہ اٹھایا وہ کہیں سی وہی کہتا رفع ہی تو آدھے سی خدا رفع ہوا اسے ہور منا کرا کرتے سی دردے وہ آدھے سے آسمان سے چڑھیا ہے اسے کوہے زیتون تے ہواری کھڑے سی جدوں انہوں کے سامنے اٹھایا گیا اور ہوں اللہ کے سجے ہاتھ بیٹھا آخری کتاب شرک کی جڑا وڈن لی آئی اور وہ جانتی ہے بیسے زندہ ہونے تو عیسائی کافر ہوئے کہہ دینا کہ ماتا مر چکا کتنے لفظ ماتا نہیں ایویں پنگے لیندے پھر دے دین نو خراب کر دے عیسیٰ علیہ السلام زندہ یہ رب کی قدرت ہے اور انہیں اتر اسے تو فرماؤں دے کہ جنہیں اس وقت دکھ دینا چاہیا وہ یو رومیاں دے ذریعے چھتر پھروایا ایک وقت ہو رہا جب انہوں نے چھتر پھرنا ثم قبل یوم القیامت سیند علی سب نے مریم علیہ السلام اللہ نے اسے تو زندہ رکھا کہ حرامیوں تسی اسے آندے سے عیسیٰ علیہ السلام پھانسی چڑھوا دی آ گیا ہوں تو آرا دماغ ٹھیک کرے اترو گا امام عادل و حاکم مقصد اور میرا مولوی نہیں ہوگا اللہ ایک حکومت دے گا عادل حکمران ہوگا اور انصاف نہ فیصلے کہ بھائی اکتر المسیح دجال و جنود و من الیہود اے یہودیاں دا لیڈر جعلی مسیح المسیح دجال ہونا وہ بھی مسیح بنیا ہے دجال فریبی کیونکہ یہودیاں دے صحیفے پڑھے انہوں نے حدیثاں کتاباں کہ ایک مسیح آنا جلدے ذریعے تاری شوکت بحال ہونی پھر یروشلم آباد ہونا مسجد اکسا ہیکل سلیمانی بننی ہے جڑا ہن بھی اچارا کردے ہے تے ساڈی مسجد نوں ایتھوں بم مار کے اڑا دیئے تو ہیکل سلیمانی بنائیے اپنے وعدے پورے کرنا چاہندے ہیں باقی انہوں نے پیغمبراں نے بشارتاں دتیاں کہ ایسا ہونا قیامت تو پہلا ہے پھر ہیکل سلیمانی بننا ایتھے قربانیاں چڑھنیاں ایتھے پھر حاجیاں دے قافلے آنے اور جس بندے دے ہتھوں ہونا انہوں کیا پرامز مسیح مسیح موت قرآن حدیث مسیح موت کوئی نہیں یہ مرزیاں کڈیا کوئی مسیح موت نہیں کہ جڑا مرضی بن جائے میاں عبد الوحید آ کے میں یہ مسیح موت ہوں مسیح موت گول مول گل ہے کہ ایک مسیح دے آن کا وعدہ نہیں مسیح ابن مریم کی گل ہے کہ عیسیٰ ابن مریم نے آنا یہ مسیح موت کیوں بنا جڑا مرضی قبضہ کر لے اور نہ لو دا جن نے آنا موت موت کوئی نہیں عیسیٰ مسیح ابن مریم ساری عمر حضور نے گل کی ہے نبی پاک علیہ السلام یار ساڈے ایمان نال کوئی دشمنی سی یہ کافر ہو کے مرن آنا کوئی ہور سی ساری عمر ایک باری بھی نہ آخیا بھی کسی ہور نے یار آنا عیسیٰ کا میں نا لینا نہیں ہمیشہ ابن مریم آنا عیسیٰ آنا وہ دنیا جان دی نہیں عیسیٰ کون سی مریم دا بیٹا کیوں ٹھٹھا کر دیتا میں نا کہ نہ نہ زیادہ ہم کلے یا دن کوئی پیدا نہیں یہ پاگلوں کا ایک ٹولا جنہیں پہلے ہی کہہ لیا بھی ضرور یہ مننا ہی مننا ہور کوئی گل نہیں نہ کوئی آیا چاہنا حدیث ہے دین ایڈا کہ بخار بنیا جڑا مرضی بنا لے اس تو صاف سیدھا طریقہ میرے بچے سن رہا ہے کسے قادیانی نہ گل ہوئے لمبی گل کی لوڑ نہیں آخیا بھائی جنہوں تھی بنا چاہتے جنا چلو وہ مر چکا ہی نہیں اتنے میز سے رکھو کتاب عیسیٰ ابن مریم علیہ السلام دے نزول دیا حدیثاں جڑیاں نا مشکات چی کٹھیاں رکھ لو پڑھی جاؤ وہ کوئی گل بھی لڑتی ہوئی نہ یہاں کہ اسی کہاں گے یار تمہیں مکالتا لگ گیا جدوں دمشق تو اترنا ہے عیسیٰ ہونا ہے ابن مریم ہونا ہے لدھ سے جا کے انہیں یہودیاں کا جتنے ہوں ہوائی اڈا اتنے دجال قتل کرنا ہے کوئی گل تاری رلتی کتوں مقابلہ چاہن لگا کچھ نہیں اور میں دیتا بھی ہوئے اے بحث نو میں مختصر کیتا سفر طے کرتا بھی لما نہ پینڈا کرو عیسیٰ علیہ السلام زندہ یا مر گیا چھڈو تسی اینو ہی بناونا نا مرزا غلام اوئے رسول کریم علیہ السلام نے جڑا کیا کہ مہدی آنا کٹ کے پڑھو تو صحیح کنوں آخیا فرمایا میری بیٹی فاطمہ دی اولاد چوں ہونا وہ نام میرا نہ ہونا وہ باپ کا نام میرے باپ کا نہ ہونا وہ بیت مقام نے ابراہیم اور حجر اسود درمیان ہونی ہے یار کوئی ڈبن والی گل ہوں تو اصل نے ڈب گئے بچارے
ਡੁੱਬਣ ਵਾਲੀ ਕੋਈ ਨਹੀਂ, ਤੁਸੀਂ ਪਹਿਲਾਂ ਹੀ ਤੈਅ ਕੀਤਾ ਤਾਂ ਅਸੀਂ ਜ਼ਰੂਰ ਇਹਦਾ ਮੁਰੀਦ ਬਣਨਾ ਬਣ ਹਾਂ। ਜਿਵੇਂ ਕਈ ਠੱਗ ਪੀਰਾਂ ਦੇ ਲੋਕ ਮੁਰੀਦ ਬਣੇ, ਹੋਰ ਧੋਖਾ ਕੋਈ ਨਹੀਂ, ਜ਼ਰਾ ਧੋਖਾ ਨਹੀਂ। ਇਸ ਬਾਰੋਂ ਕਈ ਲੋਕ ਹੈਰਾਨ ਹੁੰਦੇ, ਯਾਰ ਤੁਸੀਂ ਸ਼ੀਆ ਇਹੋ ਜਿਹੀਆਂ ਗੱਲਾਂ ਕਰੇ, ਉਹਨੂੰ ਵੀ ਨਰਮੀ ਕਰਦੇ ਜੇ ਬੜੇ ਇਹਨਾਂ ਲਈ, ਉਹ ਨਰਮੀ ਕੀ ਕਰਾਂ, ਕਿਤਾਬਾਂ ਪੜ੍ਹ ਪੜ੍ਹ ਕੇ ਥੱਕ ਗਿਆ ਕਿ ਸਿਵਾਏ ਝੂਠ ਔਰ ਦਜਲ ਦੇਣਾ ਦੇ ਪੱਲੇ ਕੁਛ ਨਹੀਂ, ਹਵਾਲੇ ਝੂਠੇ ਦੇਣਗੇ, ਗੱਲ ਕੁਛ ਦੀ ਕੁਛ ਬਣਾਉਣਗੇ। ਇਸ ਤੋਂ ਬਿਲਕੁਲ ਇੱਕ ਸਮਝੋ ਨਾ, ਜਿਵੇਂ ਦੁਕਾਨਦਾਰ ਹੁੰਦਾ ਸੌਦਾ ਵੇਚਣ ਲਈ, ਉਹ ਫਰੇਬ ਕਰਦਾ, ਇੱਦਾਂ ਦਾ ਗਰੋਹ ਕੋਈ ਦੀਨ ਇਹਨਾਂ ਦੇ ਪੱਲੇ ਨਹੀਂ। ਚਲੋ ਰਵਾਇਤ ਕਮਜ਼ੋਰ ਹੋਵੇ ਕੋਈ ਅਲੱਗ ਗੱਲ, ਫਰੇਬ ਕਰ। ਤਾਂ ਈਸਾ ਇਬਨ ਮਰੀਮ ਉਤਰਨਾ, ਕੋਈ ਹੋਰ ਨਹੀਂ ਆਉਣਾ, ਈਸਾ ਬੇਟਾ ਮਰੀਮ ਦਾ ਉਤਰਨਾ। ਤਾਂ ਚੂੰਕਿ ਉਹ ਯਹੂਦ ਕੰਬਖਤ ਜਿਹੜੇ ਜਿਸੇ ਈਸਾ ਅਲੈਹਿਸ ਸਲਾਮ ਆਏ, ਉਸੇ ਉਹਨਾਂ ਨੇ ਵੇਖਿਆ ਵੀ ਹਕੂਮਤ 'ਤੇ ਕੋਈ ਨਹੀਂ ਬਣੀ, ਇੱਥੇ ਕੋਈ ਉਹ ਗੱਲ ਨਹੀਂ ਹੋਈ ਜਿਹੜੀ ਈਸਾ ਮਸੀਹ ਦੇ ਬਾਰੇ, ਉਹਨੂੰ ਨਾ ਮੰਨਿਆ, ਉਹਨੂੰ ਮਾਦਲਾ ਕਹਿ ਦਿੱਤਾ, ਇਹ ਤਾਂ ਹਲਾਲ ਜ਼ਿਆਦਾ ਹੀ ਨਹੀਂ। ਹਜ਼ਰਤ ਮਰੀਮ ਨੇ ਨਾਊਜ਼ ਬਲਾ ਬਦਕਾਰੀ ਕੀਤੀ, ਉਹ ਖਬੀਸਾਂ ਨੇ ਉਹਨੂੰ ਝੂਠਾ ਕਿਹਾ, ਨਾਪਾਕ ਕਿਹਾ, ਕਤਲ ਦੀ ਸਾਜ਼ਿਸ਼ ਕੀਤੀ, ਔਰ ਹੁਣ ਅਜੇ ਤੱਕ ਡੀਕਦੇ ਆ ਕਿ ਮਸੀਹ ਮਾਊਦ ਆਉਣਾ, ਪਰਾਮਿਤ ਮਸੀਹਾ, ਪਹਿਲੀ ਵਾਰ ਵੀ ਨਹੀਂ ਉਹਨਾਂ ਦੇ ਖਿਆਲ 'ਚ ਅਜੇ ਆਇਆ। ਇਸ ਤੋਂ ਜਦੋਂ ਇੱਕ ਮੱਕਾਰ ਨੇ ਉੱਠ ਖੜੇ ਹੋਣਾ, ਜਿਹੜਾ ਸਾਇੰਸ ਦਾ ਬੜਾ ਮਾਹਿਰ ਹੋਣਾ, ਖੁਦਾ ਨਹੀਂ ਹੋਣਾ, ਕੋਈ ਨਬਵਤ ਨਹੀਂ ਹੋਣੀ ਉਸ ਕੋ, ਮਗਰ ਹੋਣਾ ਬਹੁਤ ਹੁਸ਼ਿਆਰ, ਇੰਨੀ ਤਰੱਕੀ ਹੋ ਜਾਣੀ ਜੇ ਮੁਰਦੇ ਜ਼ਿੰਦਾ ਕਰਨਾ ਨੇ, ਬਾਰਿਸ਼ਾਂ ਮਸਰੂਈ ਬਰਸਾਉਣੀਆਂ, ਜਿਹੜਾ ਕੁਛ ਨਮੂਨੇ ਸ਼ੁਰੂ ਵੀ ਹੋਏ ਤਰੱਕੀ ਪਰ, ਐਸਾ ਹੋਣਾ ਉਹਦਾ ਜਾਗ, ਇਹ ਯਹੂਦੀ ਉਹਦੇ ਝੰਡੇ ਥੱਲੇ ਜਮ੍ਹਾਂ ਹੋ ਜਾਣੇ, ਕਿਉਂ ਆ ਗਿਆ ਮਸੀਹ ਮੌਤ, ਇਕੱਠੇ ਹੋ ਜਾਣਗੇ। ਔਰ ਪਤਾ ਨਹੀਂ ਹੁਣ ਉਹ ਸਟੇਜ ਬਣ ਹੀ ਰਿਹਾ ਹੋਵੇ ਕਿ ਉਹ ਹੈਕਲ ਵੀ ਬਣ ਜਾਏ ਸੁਲੇਮਾਨੀ, ਔਰ ਉੱਥੇ ਸਾਰਾ ਉਹ ਕੰਮ ਕਰਕੇ ਵਿਖਾ ਲੈ, ਮਗਰ ਦੱਜਾਲ ਹੋਣਾ, ਝੂਠਾ ਫਰੇਬੀ, ਉਸ ਅੱਲਾ ਨੇ ਸੱਚੇ ਮਸੀਹ ਅਲੈਹਿਸ ਸਲਾਮ ਨੂੰ ਉਤਾਰ। ਔਰ ਨਮਾਜ਼ ਫਜ਼ਰ ਦਾ ਵਕਤ ਹੋਣਾ, ਅੱਲਾ ਦੇ ਰਸੂਲ ਫਰਮਾਉਂਦੇ ਇਕਾਮਤ ਹੋ ਗਈ ਹੋਣੀ ਆ। ਕੋਈ ਗੱਲ ਯਾਰ ਮੁਕਾਬਲੇ ਲਈ ਮੈਨੂੰ ਦੱਸੋ ਨਾ ਕਿ ਕਾਦੀਆਨੀ ਨੇ ਕਾਹਦੀ ਬਹਿਸ ਕਰੀ, ਇੱਕ ਆਦਮੀ ਗਰਕ ਹੋਣਾ ਚਾਹੁੰਦਾ ਉਹਨੂੰ ਕਿਸ ਤਰ੍ਹਾਂ ਬਸਾਇਆ, ਫਜ਼ਰ ਦੀ ਜਮਾਤ ਜਿਹੜੀ ਉਹਦੇ ਲਈ ਇਕਾਮਤ ਹੋ ਚੁੱਕੀ ਹੋਣੀ ਆ, ਮੁਸਲਮਾਨਾਂ ਦੇ ਇਮਾਮ ਮਸੱਲੇ 'ਤੇ ਖੜੇ ਹੋਣੇ ਵਾਲੇ ਇਮਾਮ ਮਹਦੀ ਅਲੈਹਿਸ ਸਲਾਮ, ਉਸੇ ਈਸਾ ਅਲੈਹਿਸ ਸਲਾਮ ਨੇ ਉੱਤਰ ਆਉਣਾ, ਉਹਨਾਂ ਨੇ ਆਖਣਾ ਯਾ ਰੂਹ ਅੱਲਾ ਤਕਦਮ ਤਾਲ ਸੱਲੇ ਬਣਾ, ਐ ਰੂਹ ਅੱਲਾ ਆਓ, ਬਈ ਕੁਰਾਨ ਹਦੀਸ ਪੜ੍ਹੋ, ਰੂਹ ਅੱਲਾ ਸਵਾਏ ਈਸਾ ਅਲੈਹਿਸ ਸਲਾਮ 'ਤੇ ਕਿਸੇ ਨੂੰ ਆਉਣੇ, ਉਹਨੂੰ ਅੱਲਾ ਨੇ ਆਪਣੀ ਕੁਦਰਤ ਨਾਲ ਪੈਦਾ ਕੀਤਾ, ਰੂਹ ਅੱਲਾ ਖਾਓ, ਕਿਆ ਹੋ ਅੱਗੇ ਬੜੋ। ਅਤੇ ਈਸਾ ਅਲੈਹਿਸ ਸਲਾਮ ਨੇ ਕੀ ਜਵਾਬ ਦੇਣਾ, ਜੇ ਵਿੱਚੋਂ ਹੀ ਜੰਮ ਪੈਣਾ ਸੀ ਅਤੇ ਉਹਦੇ ਨਮਾਜ਼ ਪੜ੍ਹਾ ਕੇ ਵਿਗੜਦਾ ਸੀ, ਉਹ ਵੀ ਉਮਤ ਹੀ ਸੀ, ਨਹੀਂ ਉਹਨੇ ਆਖਿਆ ਨਾ ਤਕਰੇ ਮਤ ਅੱਲਾ ਹਾਜ਼ਰ ਉਮਾ, ਅੱਲਾ ਨੇ ਇਸ ਉਮਤ ਨੂੰ ਸ਼ਾਨ ਦਿੱਤੀ ਹੈ, ਰਸੂਲ ਦਾ ਉਮਤੀ ਨਮਾਜ਼ ਪੜ੍ਹਾਊਗਾ, ਮੈਂ ਪਿੱਛੇ ਪੜ੍ਹੂੰਗਾ, ਨਮਾਜ਼ ਨਹੀਂ ਪੜ੍ਹਾਉਣੀ, ਪਿੱਛੇ ਪੜ੍ਹਨੀ ਹੈ ਮਾਵੇਂ ਮੈਂ ਜੀ ਦੇ, ਤਾਂ ਕਿ ਪਤਾ ਲੱਗੇ ਕਿ ਈਸਾ ਅਲੈਹਿਸ ਸਲਾਮ ਦਾ ਦੁਬਾਰਾ ਆਉਣਾ ਉਸ ਹੈਸੀਅਤ 'ਚ ਨਹੀਂ ਹੁਣ, ਉਹ ਪਹਿਲੀ ਗੱਲ ਨਹੀਂ ਕਿ ਮੁੜ ਕੇ ਦੁਬਾਰਾ ਨਬੀ ਆ ਗਿਆ ਤਾਂ ਆਪਣਾ ਦੀਨ ਚਲਾ ਦੇ, ਹੁਣ ਰਸੂਲ ਅੱਲਾ ਦੀ ਉਮਤ ਸ਼ਾਮਲ ਹੈ, ਪਿੱਛੇ ਨਮਾਜ਼ ਪੜ੍ਹ। ਅਤੇ ਈਸਾ ਅਲੈਹਿਸ ਸਲਾਮ ਨਮਾਜ਼ ਜਿਸ ਹੋਊਗੀ ਫਿਰ ਕਹਿਣਗੇ ਖੋਲੋ ਦਰਵਾਜ਼ਾ, ਅਤੇ ਉਸ ਯਹੂਦੀਆਂ ਦੇ ਲਸ਼ਕਰ ਦੇ ਨਾਲ ਮਸਜਿਦ ਦਮਿਸ਼ਕ ਨੂੰ ਘੇਰਿਆ ਹੋਣਾ, ਅਕਸਾ ਨਹੀਂ ਅਕਸਾ ਹੋਰ ਹੈ ਯਰੂਸ਼ਲਮ, ਦਮਿਸ਼ਕ ਦੀ ਮਸਜਿਦ 'ਚ ਆਉਣਾ, ਦਰਵਾਜ਼ਾ ਜਿਸ ਖੁੱਲ੍ਹਣਾ, ਪਹਿਲਾਂ ਮੁਸਲਮਾਨ ਵਿਚਾਰੇ ਛੁਪੇ ਬੈਠੇ ਹੋਣੇ, ਬੇਬੱਸ ਹੋ ਚੁੱਕੇ ਹੋਣੇ ਆ, ਇਮਾਮੇ ਮਹਿਦੀ ਹੋਰਾਂ ਦੇ ਸਾਥ ਲੈਣਾ, ਪਹਿਲਾਂ ਦੌਰ ਬੜਾ ਤਰੱਕੀ ਦਾ ਹੋਣਾ, ਮਗਰ ਉਹ ਦੱਜਾਲ ਨੇ ਗਲਬਾ ਪਾ ਜਾਣਾ, ਜਦੋਂ ਦਰਵਾਜ਼ਾ ਖੁੱਲ੍ਹਣਾ ਫਿਰ ਉਹਦੀ ਸ਼ਾਮਤ ਆ ਜਾਣੀ, ਫਿਰ ਉਹਨੇ ਸਮਝ ਲੈਣਾ ਵੀ ਉਹ ਜਿਹੜਾ ਅੱਲਾਹ ਤਾਲਾ ਨੇ ਮੇਰਾ ਕਾਤਲ ਰੱਖਿਆ ਸੀ ਉਹ ਤਾਂ ਆ ਗਿਆ, ਉਸ ਫਿਰ ਉਹਨੇ ਨੱਠਣਾ ਅਤੇ ਦੌੜਨਾ, ਅਕਬਾ ਅਫੀਕ ਥਣ, ਪਿੱਛੇ ਦਰਿਆ ਉਰਦਨ ਵਗਦਾ ਨਾ, ਪਰ ਮੈਂ ਇਸ ਤੰਗ ਨਾਲੇ ਥਾਣੀ ਦੌੜਨਾ, ਔਰ ਬਾਬੇ ਲੋਤੇ ਜਾ ਕੇ ਈਸਾ ਅਲੈਹਿਸ ਸਲਾਮ ਨੇ ਉਹਨੂੰ ਕਤਲ ਕਰ। ਮੈਂ ਜਾ ਕੇ ਨਕਸ਼ਾ ਵੇਖ ਲਓ, ਯਹੂਦੀਆਂ ਨੂੰ ਪੁੱਛ ਲਓ, ਬਾਬੇ ਲੋਤੇ ਇਸ ਸਾਰਿਆਂ ਤੋਂ ਵੱਡਾ ਅੱਡਾ ਯਹੂਦੀਆਂ ਦਾ, ਏਅਰਪੋਰਟ ਹੈ ਉਹਨਾਂ ਦਾ, ਤੁਸੀਂ ਕਿੱਥੇ ਕਾਦੀਆਨ 'ਚ ਵੜਦੇ ਫਿਰਦੇ, ਨਾ ਕਿਸੇ ਨੂੰ ਕਤਲ ਕੀਤਾ ਨਾ, ਔਰ ਜਿਹਨੂੰ ਆਖਿਆ ਸੀ ਕਿ ਅਸਲ ਦੱਜਾਲ ਪਾਦਰੀ ਹੈ, ਬੰਦਾ ਨਹੀਂ ਕੋਈ ਦੱਜਾਲ, ਰਸੂਲਾ ਲੱਭਦੇ ਰਹੇ ਉਹ ਇਬਨ ਸਯਾਦ ਵਾਰੀ, ਜੇ ਆਪ ਨੂੰ ਇਹ ਸਮਝ ਸੀ ਵੀ ਬੰਦਾ ਨਹੀਂ ਤੇ ਲੱਭਦੇ ਕਦੇ ਨਹੀਂ ਫਿਰਦੇ ਕਿਤੇ ਇਹ ਦੱਜਾਲ ਨਾ ਹੋਵੇ, ਸਾਹਬਾ ਕਿਉਂ ਕਸਮਾਂ ਖਾਂਦੇ ਵੀ ਯਾਰ ਸੂਰਾ ਨਿਸ਼ਾਨੀਆਂ ਜਿਹੜੇ ਜੀ ਨਜ਼ਰ ਆਉਂਦੇ, ਉਹ ਸਾਰਿਆਂ ਨੂੰ ਪਤਾ ਸੀ ਵੀ ਇੱਕ ਸ਼ਖਸ ਇੱਕ ਪਰਸਨ ਆ ਜਮਾਤ ਨਹੀਂ, ਮਗਰ ਇਹਨਾਂ ਕੋਲੋਂ ਹੀ ਢੌਂਗ ਬਣਾ ਲਿਆ ਕਿ ਬੰਦਾ ਕੋਈ ਨਹੀਂ ਦਜਾਲ, ਇਹ ਪਾਦਰੀ ਸਾਰੇ ਦਜਾਲ, ਅਤੇ ਪਾਦਰੀ ਦਜਾਲ ਪਾਦਰੀ ਨੂੰ ਕਤਲ ਕੀਤਾ, ਜਾਂ ਉਹਨਾਂ ਨੂੰ ਮੁਸਲਮਾਨ ਹੀ ਤਾਂ ਜਾਂਦੇ, ਕਤਲ ਨਹੀਂ ਕਰਨਾ, ਦਲੀਲਾਂ ਮੁਸਲਮਾਨ ਕਰ, ਪਾਦਰੀ ਕੋਈ ਮੁਸਲਮਾਨ ਹੋਇਆ, ਈਸਾਈ ਸਗੋਂ ਮੁਸਲਮਾਨ ਸਗੋਂ ਬਹੁਤ ਮੁਰਤੱਦ ਹੋਇਆ ਅੰਗਰੇਜ਼ੀ ਦੌਰ 'ਚ ਮਿਰਜ਼ੇ ਹੁੰਦਿਆਂ, ਹੁਣ ਵੀ ਸਾਰੀ ਦੁਨੀਆ ਕਾਫਰ ਈਸਾਈ ਛਾ ਗਿਆ, ਚੰਗਾ ਯਾਰ ਈਸਾਈ ਨੇ ਮਰਜ਼ੀ ਮਾਇਆ, ਕਿਉਂ ਝੂਠ ਬੋਲਦੇ, ਈ ਸਾਹਿਬ ਨੇ ਮਰੀਮ ਜਦੋਂ ਆਉਣਾ ਦੱਜਾਲ ਨੂੰ ਕਤਲ ਕਰਨਾ, ਯਹੂਦੀਆਂ ਦਾ ਰਸੂਲ ਕਰੀਮ ਅਲੈਹਿਸ ਸਲਾਮ ਫਰਮਾਇਆ ਇਹਨਾਂ ਨੂੰ ਥਾਂ ਨਹੀਂ ਲੁਕਣ ਨੂੰ ਲੱਭੀ, ਇਹਨਾਂ ਦਰਖਤਾਂ ਵਾਲੇ ਲੁਕਣਾ, ਪੱਥਰਾਂ ਵਾਲੇ ਲੁਕਣਾ, ਮਗਰ ਉਹ ਦਰਖਤ ਪੱਥਰ ਵੀ ਪਕਾਰ ਉੱਠਣਗੇ, ਕਿਹਾ ਮੁਸਲਮਾਨ ਔਰ ਯਹੂਦੀ ਲੁਕਿਆ, ਮਰਵਾ ਦਿੱਤਾ ਜਾਊਗਾ ਇਹਨਾਂ ਨੂੰ, ਬਚਣਗੇ ਜਿਹੜੇ ਉਹ ਈਮਾਨ ਲੈ ਆਉਣਗੇ, ਬਚਣਗੇ ਉਹ ਜਿਹੜੇ ਸਿਰਫ ਈਸਾ ਅਲੈਹਿਸ ਸਲਾਮ 'ਤੇ ਈਮਾਨ, ਤਾਂ ਗਲਬਾ ਹੋਇਆ ਕਿ ਨਾ ਹੋਇਆ, ਬਸ ਜ਼ਿੰਦਗੀ 'ਚ ਉਸੇ ਵੇਲੇ 3 ਸਦੀਆਂ ਦੇ ਅੰਦਰ, ਪਹਿਲਾਂ ਉਹ ਜਿਹਨਾਂ ਨੂੰ ਸਜ਼ਾ ਦਵਾਈ, ਔਰ ਫਿਰ ਈਸਾ ਅਲੈਹਿਸ ਸਲਾਮ ਨੂੰ ਦੁਬਾਰਾ ਉਤਾਰਿਆ, ਵਯਕਤੁਲ ਖਿੰਜ਼ੀਰ ਵਯਕਤੁਲ ਸਲੀਬ, ਦੱਜਾਲ ਨੂੰ ਔਰ ਯਹੂਦੀਆਂ ਨੂੰ ਕਤਲ, ਖਿੰਜ਼ੀਰ ਨੂੰ ਕਤਲ ਕਰੂਗਾ, ਸਲੀਬ ਨੂੰ ਤੋੜੂਗਾ। ਇੱਥੇ ਵੀ ਤਮਾਸ਼ਾ ਬਣਾ ਦੇ ਕਿ ਯਾਰ ਸਲੀਬਾਂ ਤੋੜਨਾ ਤਾਂ ਬੁਰੀ ਗੱਲ ਹੈ, ਅਗਰ ਉਹ ਸਲੀਬ ਵੀ ਪੂਜਦੇ ਕਿਸੇ ਦੇ ਬੁੱਤ ਕਾਹਨੂੰ ਤੋੜਨੇ 'ਚ,
ਇਹ ਮੈਂ ਕਾਦੀਆਨੀ ਦੱਸ ਰਿਹਾ ਕਿਉਂਕਿ ਉਮਰ ਗੁਜ਼ਰੀ ਮੇਰੀ, ਲੋਕ ਆਉਂਦੇ ਕਿੱਥੇ ਕਿਤੇ ਫਿਰਦਾ ਰਿਹਾ, ਫਿਰਦਾ ਨਾ ਆਉਂਦਾ ਤੁਹਾਨੂੰ ਕੀ ਦੱਸਦਾ, ਸਭ ਕੁਝ ਫਿਰਿਆ, ਹਰ ਸ਼ੈਅ ਨੂੰ ਖੰਗਾਲਿਆ, ਹੱਕ ਲੱਭਾ, ਇਸ ਤੋਂ ਤੁਹਾਨੂੰ ਤਕਸੀਮ ਕਰ ਰਿਹਾ। ਲਓ ਜੀ ਇਹ ਸਰੀਬਾਂ ਤੋੜਨੀਆਂ ਬੜੀ ਬੁਰੀ ਗੱਲ, ਚਲੋ ਕਾਫਰ ਹੀ ਸਹੀ, ਉਹਨਾਂ ਦਾ ਇਹ ਨਿਸ਼ਾਨ ਹੈ ਕਿਉਂ ਤੋੜਨਾ, ਬਿਲਕੁਲ ਠੀਕ। ਜਦੋਂ ਰਸੂਲਾਂ ਸਿਰਫ ਸਿਰਫ ਮੱਕਾ ਫਤਿਹ ਕੀਤਾ, ਰਸੂਲਾਂ ਨੇ ਬੁੱਤ ਤੋੜੇ ਕਿ ਨਹੀਂ ਤੋੜੇ, ਸਾਰੇ ਬੁੱਤ 360 ਤੋੜਿਆ, ਹੁਬਲ ਉੱਤੋਂ ਤੋੜਿਆ, ਔਰ ਫਿਰ ਸਾਰੇ ਦਸਤੇ ਭੇਜਤੇ ਇਲਾਕੇ 'ਚ ਵੀ ਜਿੱਥੇ ਜਿੱਥੇ ਲਾ ਤੁਸਾਂ ਦੇ ਬੁਤਖਾਨੇ ਤੋੜ ਜਾਓ। ਕਿਉਂ ਰਸੂਲਾਂ ਨੇ ਤੋੜਾ ਹੈ, ਔਰ ਹਦੀਸੇ ਪਾਕ ਕਿਉਂ ਹਦੀਸ ਹੁਕਮ ਦਿੱਤਾ ਅਬੂ ਦਾਊਦ ਕਿ ਜਿਹਦੇ ਸਲੀਬ ਲਿਖੋ, ਹੈਂ ਇੱਥੇ ਸਲੀਬ ਉਹਨੇ ਲਟਕਾਈ, ਸਲੀਬ ਭੰਨ ਕੇ ਰੱਖ ਦਿਓ ਪਰ। ਇਸ ਤੋਂ ਇਹ ਕੋਈ ਬੁਰੀ ਗੱਲ ਹੈ ਕਿ ਸ਼ਿਰਕ ਦੇ ਨਿਸ਼ਾਨ ਮਿਟਾ ਦਿੱਤੇ ਜਾਣ, ਕਿਹੜੀ ਇਹਦੇ ਕਿਆਮਤ ਆਉਂਦੀ, ਹੁਕਮ ਦੇਊਗਾ ਕਿ ਸਾਰੇ ਮਿਟਾ ਦਿਓ ਔਰ ਇਹ ਕੁਫਰ ਜਿਹੜਾ ਹੈ ਖਤਮ ਹੋਣਾ ਚਾਹੀਏ। ਮੇਰੇ ਨਾਂ 'ਤੇ ਇਹਨਾਂ ਨੇ ਫਰਾਡ ਬਣਾਇਆ, ਕਿਹੜੀ ਸਲੀਬ 'ਤੇ ਮੈਨੂੰ ਲੋਕਾਂ ਨੇ ਚੜਾਇਆ ਸੀ, ਇਹ ਕੋਲੋਂ ਗੱਲ ਬਣਾ ਲਈ, ਮੈਨੂੰ ਸੂਲੀ ਚੜਾਇਆ ਸੀ ਅਤੇ ਲਈ ਫਿਰਦਿਆ, ਭੰਨੋ ਇਹ ਸਲੀਬ, ਮੈਂ ਜ਼ਿੰਦਾ 'ਚ ਆ ਗਿਆ ਦੁਨੀਆ, ਕਿਸੇ ਮੈਨੂੰ ਨਹੀਂ ਸੀ ਮਾਰਿਆ। ਅਤੇ ਖਿੰਜੀਰ ਨੂੰ ਵੀ ਕਤਲ ਕਰਨਾ, ਖਿੰਜੀਰ ਨੂੰ ਆਉਂਦੇ ਜੀ ਆ ਨਜ਼ਦ ਬਲਾ ਮਿਰਜ਼ਾ, ਜਦੋਂ ਇੱਕ ਸੱਚੀ ਗੱਲ ਦਾ ਉਹ ਸਾਂਸੀਆਂ ਦੀ ਤਰ੍ਹਾਂ ਕੁੱਤੇ ਲੈ ਕੇ ਗਗੜਿਆਂ ਦੀ ਤਰ੍ਹਾਂ ਫਿਰੂਗਾ ਸ਼ਿਕਾਰ ਕਰਨਾ, ਹਰਾਮੀਆਂ ਨਹੀਂ, ਸ਼ਿਕਾਰ ਨਹੀਂ, ਖਿੰਜੀਰ ਜਿਹੜੇ ਆ ਉਹ ਆਮ ਮਾਰਨ ਦੀ ਲੋੜ ਨਹੀਂ। ਮਗਰ ਜਿਸ ਤਰ੍ਹਾਂ ਅੱਲਾ ਦੇ ਰਸੂਲ ਨੇ ਆਖਿਆ, ਮਦੀਨੇ ਜਿਹਨਾਂ ਨੇ ਕੁੱਤੇ ਰੱਖੇ ਮਾਰ ਦਿਓ, ਕੁੱਤਿਆਂ ਦੇ ਮਾਰਨ ਦਾ ਹੁਕਮ ਦਿੱਤਾ ਸੀ, ਉਸ ਬਾਅਦ ਜਬਰੀਲ ਅਲੈਹਿਸ ਸਲਾਮ ਆਇਆ ਵੀ ਚਲੋ ਰਾਖੀ ਵਾਲੇ ਯਾਰ ਰਸੂਲਾਂ ਰਹਿਣ ਦਿਓ, ਕਿਤੇ ਉਮਤ ਹੀ ਨਾ ਮਿਟ ਜਾਏ, ਵਰਨਾ ਹੁਕਮ ਇਹ ਸੀ ਕੁੱਤੇ ਖਤਮ ਕਰ। ਖਿੰਜੀਰ ਕਿਉਂ ਕਤਲ ਕਰਨਾ ਬਾਕੀ ਜਾਨਵਰਾਂ 'ਚੋਂ? ਸਾਰੀ ਦੁਨੀਆ 'ਚੋਂ ਮੇਰੇ ਬਜ਼ੁਰਗੋ ਦੋਸਤੋ, ਕਿਸੇ ਉਮਤ ਨੇ ਖਿੰਜੀਰ ਨਹੀਂ ਖਾਧਾ ਸਿਵਾਏ ਈਸਾ ਅਲੈਹਿਸ ਸਲਾਮ ਦੀ ਉਮਤ, ਯਹੂਦੀ ਨਹੀਂ ਖਾਂਦਾ ਔਰ ਨਹੀਂ, ਸਾਰੇ ਨਬੀਆਂ ਦੇ ਮੰਨਣ ਵਾਲੇ ਜਾਣਦੇ ਖਿੰਜੀਰ ਹਰਾਮ, ਹਮੇਸ਼ਾ ਤੋਂ ਹਰਾਮ। ਇਸ ਈਸਾ ਅਲੈਹਿਸ ਸਲਾਮ ਤੋਂ ਬਾਅਦ ਜਦੋਂ ਦੀਨ ਤਬਾਹ ਹੋਇਆ, ਉਸ ਵੇਲੇ ਸੈਂਟ ਪਾਲ ਨੇ ਆਖਿਆ, ਯਾਰ ਖਾਣ ਪੀਣ ਦਾ ਨੇਕੀ ਨਾ ਕੀਤਾ ਲੱਗੇ, ਖਾਓ ਪੀਓ ਜੋ ਮਰਜ਼ੀ, ਨੇਕ ਬਦ ਹੋਰ ਹੁੰਦੀ ਗੱਲ, ਇਹ ਖਾਣ ਦਾ ਕੋਈ ਨਹੀਂ, ਸ਼ਰਾਬ ਪੀਓ, ਖਿੰਜੀਰ ਖਾਓ, ਇਹ ਇੱਕ ਉਮਤ ਦਾ ਨਾਮ ਰਹਾ, ਤਦੇ ਯੂਰਪ ਖਾਂਦਾ, ਔਰ ਇਹਦੀ ਵਜ੍ਹਾ ਨਾਲ ਉੱਥੇ ਮਰਦ ਔਰਤਾਂ ਤਾਂ ਨਹੀਂ, ਬਿਲਕੁਲ ਆ ਜਿਹੜਾ ਮਾਵਾਂ ਭੈਣਾਂ ਨਾਲ ਵੀ ਕਰਨ ਲੱਗ ਪਿਆ, ਖਿੰਜੀਰ ਦਾ ਸਰ, ਖਿੰਜੀਰ ਜਾਨਵਰਾਂ 'ਚ ਇੱਕ ਐਸਾ ਬੇਗੈਰਤ ਜਾਨਵਰ ਹੈ ਜਿਹੜਾ ਇੱਕੇ ਵਕਤ ਕਈ ਜਿਹੜੇ ਨਾਰੇ ਇਕੱਠੇ ਹੋ ਜਾਂਦੇ ਅਤੇ ਮਾਦਾ ਨਾਲ ਕਿਤਾਰ ਬੰਨ ਕੇ ਵਾਰੀ ਵਾਰੀ ਜੁਫਤੀ ਕਰਦੇ, ਇਹਨਾਂ ਨੂੰ ਕੋਈ ਸ਼ਰਮ ਆ ਨਹੀਂ। ਬਾਕੀ ਕੁੱਤੇ ਲੈ ਲਓ, ਭੈਂਸੇ ਲੈ ਲਓ, ਊਂਠ ਲੈ ਲਓ, ਮਰ ਜਾਣਗੇ ਦੋ ਸਾਂਢ, ਮਸੀਂ ਤਲਵਾਰਾਂ ਨਾਲ ਉਹਨਾਂ ਨੂੰ ਜੁਦਾ ਕਰਨਾ ਪਊਗਾ ਕਿ ਕਿਉਂ ਮੇਰੇ ਹੁੰਦਿਆਂ ਦੂਸਰਾ ਮੁਬਾਸ਼ਰ। ਗੈਰਤ, ਇਹ ਬੇਗੈਰਤ ਜਾਨਵਰ ਆ। ਇਸ ਤੋਂ ਦੀਨ ਦਾ ਲੋਕ ਪੁੱਛਦੇ ਬੱਕਰਾ ਕਿਉਂ ਹਲਾਲ, ਉਹ ਬਈ ਕਿਉਂ ਦਾ, ਮੈਂ ਜਵਾਬ ਯੂਨੀਵਰਸਿਟੀ 'ਚ ਵੀ ਦਿੱਤਾ, ਆ ਗਈ ਕਿਸ਼ਤ ਕਰ ਲਓ, ਡੇਢ ਘੰਟੇ ਦੀ ਲੈ ਲਓ, ਸਵਾਲ ਜਵਾਬ ਵੀ, ਇਹ ਕਿਉਂ ਦਾ ਜਵਾਬ ਹਰ ਗੱਲ ਦਾ ਦੇ ਸਕਦੇ ਹੁੰਦੇ, ਨਬੀ ਕਿਉਂ ਅਸੀਂ ਮੰਨਦੇ, ਸ਼ਰੀਅਤ ਦੀ ਹਰ ਗੱਲ ਦਾ ਕਿਉਂ, ਕਿਸੇ ਨੂੰ ਕੋਈ ਨਹੀਂ, ਨਬੀ ਨੂੰ ਲੱਭਣ ਲਈ ਅਕਲ ਚਾਹੀਦੀ ਹੈ ਕਿ ਇਹ ਨਬੀ ਜਿਹੜਾ ਇਹਨੂੰ ਪਰਖ ਲਈ ਹੈਗਾ ਕਿ ਨਹੀਂ, ਗਾਂ ਕਿਉਂ ਕਿਉਂ ਛੱਡੋ ਜੋ ਉਹਨੇ ਦੱਸਿਆ ਮੰਨੋ। ਮਗਰ ਬਜ਼ਾਹਰ ਵੀ ਨਜ਼ਰ ਆ ਗਿਆ ਵੀ ਖਿੰਜੀਰ ਖਾਣ ਵਾਲੇ ਬੇਗੈਰਤ ਹੋ ਜਾਣ, ਬਿਲਕੁਲ ਉਹਨਾਂ ਨੂੰ ਨਾ ਮਾਂ ਦਾ, ਨਾ ਭੈਣ ਦਾ, ਨਾ ਜਨਾਹ, ਨਾ ਕੋਈ ਨਹੀਂ, ਬੇਸ਼ਰਮ ਔਰ ਬੇਹਿਆ ਕੰਮ ਦੁਨੀਆ ਦੇ ਸਾਹਮਣੇ ਆ ਗਿਆ। ਤੋ ਇਹ ਜਿਹੜਾ ਆਪ ਦੇ ਨਾਂ 'ਤੇ ਸਲੀਬ ਬਣਾਈ ਹੈ ਔਰ ਸੂਰ ਖਾਂਦੇ, ਈਸਾ ਅਲੈਹਿਸ ਸਲਾਮ ਇਹਨਾਂ ਦੇ ਘਰਾਂ 'ਚੋਂ ਸੂਰ ਖਤਮ ਕਰਨਗੇ। ਜਦੋਂ ਇਹ ਕਿਹਾ ਜਾਂਦਾ ਬਾਦਸ਼ਾਹ ਨੇ ਮੁਲਕ ਫਤਿਹ ਕੀਤਾ, ਬਾਦਸ਼ਾਹ ਆਪ ਫਤਿਹ ਕਰਦਾ, ਲਸ਼ਕਰ ਹੁੰਦੇ, ਹਜ਼ਰਤ ਮਸੀਹ ਅਲੈਹਿਸ ਸਲਾਮ ਦੇ ਮੁਸਲਮਾਨ ਫੌਜਾਂ ਕੁੱਸ ਜਾਣਗੀਆਂ, ਸਲੀਬਾਂ ਤੋੜ ਜਾਣਗੀਆਂ, ਔਰ ਖੰਜੀਰ ਜਿਹੜੇ ਇਹਨਾਂ ਦੇ ਪਾਲੇ ਕਤਲ ਹੋਣਗੇ। ਵਾਜਾ ਉਲ ਜਿਜ਼ੀਆ ਤਾਂ ਫਲਾ ਅਕਬਰ ਅਲੈਹਿਸ ਸਲਾਮ, ਔਰ ਅੱਲਾ ਦੇ ਰਸੂਲ ਆਖਿਆ ਫਿਰ ਜਿਜ਼ੀਆ ਖਤਮ ਹੋ ਜਾਊਗਾ। ਇੱਥੇ ਵੀ ਸਵਾਲ ਕਰਦੇ, ਲਓ ਜੀ ਰਸੂਲਾਂ ਦੇ ਦੀਨ ਦਾ ਹੁਕਮ ਹੈ ਗੈਰ ਮੁਸਲਮਾਨ ਕੋਲ ਜਿਜ਼ੀਆ ਲੈਣਾ, ਈਸਾ ਅਲੈਹਿਸ ਸਲਾਮ ਆ ਕੇ ਇਹਨੂੰ ਖਤਮ ਕਰਨ ਦੇ, ਇਹਦਾ ਮਤਲਬ ਉਹਨਾਂ ਦੀਨ ਬਦਲਦਾ? ਨਾ ਨਾ ਨਾ, ਸਾਰੀ ਤੁਹਾਡੀ ਅਕਲ ਦਾ ਫਤੂਰ ਆ। ਈਸਾ ਅਲੈਹਿਸ ਸਲਾਮ ਨੂੰ ਰਸੂਲਾਂ ਕਹਿ ਗਿਆ ਖਤਮ ਕਰਨ ਦੀ, ਹਜ਼ੂਰ ਪਹਿਲਾਂ ਇਜਾਜ਼ਤ ਦੇ ਗਿਆ, ਇਸ ਪਾਰੋਂ ਸ਼ਰੀਅਤ ਮੁਹੰਮਦੀ ਦਾ ਹੀ ਹੁਕਮ ਆ ਕਿ ਜਜ਼ੀਆ ਉਦੋਂ ਤੱਕ ਜਾਂ ਜਦ ਤੱਕ ਮਸੀਹ ਨਹੀਂ ਆਉਂਦਾ, ਜਦੋਂ ਗੱਲ ਅਸਮਾਨ ਦੇ ਸੂਰਜ ਵਾਂਗੂ ਨੰਗੀ ਹੋ ਗਈ, ਵੀ ਅਸਮਾਨ ਤੋਂ ਤੁਹਾਡਾ ਵੱਡਾ ਉੱਤਰ ਆਇਆ, ਹੁਣ ਤਾਂ ਬੰਦੇ ਦੇ ਪੁੱਤਰ ਬਣੋ, ਉਦੋਂ ਬਾਅਦ ਫਿਰ ਜਜ਼ੀਏ ਦੀ ਲੋੜ ਨਹੀਂ ਹੋਊਗੀ। ਹੁਣ ਦੋ ਹੀ ਸ਼ਾਇਰ ਰਹਿ ਗਈਆਂ, ਜਾਂ ਇਸਲਾਮ ਜਾਂ ਮੌਤ, ਕਲਮਾ ਪੜ੍ਹੋ ਵਰਨਾ ਸਿਰ ਲੈ ਜਾਣਗੇ ਹੁਣ ਤੁਹਾਡੇ। ਵਹਾਜ਼ੇ ਨੁਸਰਤ ਨਜ਼ੀਮਾ, ਇੱਥੇ ਫਿਰ ਮਾਂ ਮੇਰੇ ਜਿਹੜੀ ਫਰਮਾਉਂਦੇ, ਵੇਖ ਕਿੱਡੀ ਵੱਡੀ ਮਦਦ ਹੋਈ ਆਪਣੇ ਨਬੀ ਦੀ ਕਿ ਜ਼ਿੰਦਗੀ 'ਚ ਥੋੜ੍ਹੇ ਸਾਲ ਬਾਅਦ ਹੀ ਆਸਮਾਨ ਨੂੰ ਗਏ ਅਤੇ ਰੂਮੀਆਂ ਦੇ ਜ਼ਰੀਏ ਯਹੂਦ ਤਬਾਹ ਕਰਾ ਦਿੱਤੀ, ਅਤੇ ਬਾਅਦ 'ਚ ਆਖਰ ਵਕਤ ਖੁਦ ਆਇਆ ਔਰ ਇਹਨਾਂ ਦਾ ਸੱਤਿਆਨਾਸ਼ ਕੀਤਾ। ਵਹਾਜ਼ੇ ਸੁਨਤ ਅੱਲਾਹ ਤਾਲਾ ਫੀ ਖਲਕੇ ਫੀ ਕਦੀਮ ਦਹਰ ਵ ਹਦੀਸੇ ਅੰਨਉ ਯਨਸੁਰ ਇਬਾਦ ਅਲ ਮੁਮਿਨ ਫੀ ਦੁਨੀਆ ਵ ਯੁਕਰ ਆਯਨ ਆਯਨ ਮਿਨ ਮਨਾਜ਼ਾ। ਆਂਦਾ ਇਹ ਹੀ ਅੱਲਾਹ ਦੀ ਉਹ ਵੱਡੀ ਸੁਨਤ ਜਿਹਦਾ ਵਾਅਦਾ ਕੀਤਾ ਕਿ ਮੈਂ ਰਸੂਲ ਉਹਨਾਂ ਦੇ ਸਾਥੀਆਂ ਦੀ ਮਦਦ ਕਰੂੰਗਾ, ਤੂੰ ਲੱਭਦਾ ਵੀ ਜੀਂਦੀ ਜੀਂਦੀ ਉਹ ਤਖਤ 'ਤੇ ਬਹਿ ਜਾਣੇ, ਮਦਦ ਕੋਈ ਨਹੀਂ, ਇੱਕ ਉਹਨਾਂ ਦਾ ਦੀਨ ਨਹੀਂ ਮਿਟੂਗਾ, ਨਿਸ਼ਨ ਔਰ ਉਹਨਾਂ ਦੇ ਜਿਹੜੀ ਅਕਦਾਰ ਰਸੂਲ ਦੇ ਗਏ ਕਿਆਮਤ ਤੱਕ ਉਹ ਪਹਾੜ ਦੀ ਤਰ੍ਹਾਂ। ਦੁਨੀਆ ਅਮਲ ਕਰੇ ਨਾ ਕਰੇ, ਕਈ ਮੁਸਲਮਾਨਾਂ ਦੇ ਜੀ ਦੀਨ ਏਡਾ ਸੋਹਣਾ ਅਸੀਂ ਕਿਉਂ ਦਲੀਲ, ਬਈ ਉਹ ਤੁਹਾਡਾ ਆਪਣਾ ਕਸੂਰ, ਸਿਹਤ ਦੇ ਅਸੂਲ ਸਾਰੀ ਦੁਨੀਆ ਨੂੰ ਪਤਾ, ਜਦੋਂ ਤੋਂ ਦੁਨੀਆ ਬਣੀ ਕਿ ਥੋੜ੍ਹਾ ਖਾਓ ਪਰਹੇਜ਼ ਕਰੋ, ਉਹ ਸਾਰੇ ਮੋਮਿਨ ਕਾਫਰ ਸਾਰੇ ਤਬੀਬ ਲਿਖਦੇ, ਜਿਹੜਾ ਅਮਲ ਕਰ ਲੈਂਦਾ ਉਹ ਠੀਕ ਰਹਿੰਦਾ, ਜਿਹੜਾ ਨਹੀਂ ਆਪੇ ਬਿਮਾਰ ਹੁੰਦਾ ਫਿਰਦਾ, ਉਹ ਸਦਾ ਆਪ ਪਾਉਂਦਾ, ਅਸੂਲ ਨਹੀਂ ਗਲਤ ਹੋ ਸਕਦੇ। ਜਿਵੇਂ ਅਸੂਲ ਤੇਬਿਆ
اسی طرح دین دے شرائع اور بنیادی اصول قیامت تک کوئی عدل کرو رحم کرو انصاف کرو دنیا دی ہمدردی کرو کون انہوں نے مٹا سکتا عمل کرے نہ کرے بے ایمان نو ہی مننا پیندا اوہاں پتہ لگدا جڑا جھوٹ بولدا نا جد او دے نا کوئی جھوٹ بولدا نا او دن پچھے بھی ہن ایڈا کہ طرفاں میرے نال جی فراڈ کر لیا بس توں روز کرنا ہن تکلیف ہوئی یعنی پتہ اینو ہی ہے فراڈ کرنا نو کہ فراڈ بری ہے بالکل بری ہے جد اپنے تے پیندی سمجھ آ تو انبیاء علیہ السلام دی ایک تے تعلیمات ابدیت دوسرا ایک انہاں دے حق تے لسان علیا قران دا انہاں دے حق تعریف دیاں زباناں کھول دی جتھے کو بولو گا گئے گزرے دور چ عیسیٰ علیہ السلام موسیٰ علیہ السلام کہو گا جڑو جن برائی دی کیتی لوگ دی زبان کٹ دین گے تم کھاونے اللہ دے پیغمبران کہن